Huh? Don't feeling cold. Nope. Straight पहले. दस तो फिर दस तो फिर ਤਮਾਸ਼ਾ ਲਾਇਆ ਸਕੰਜਰ ਖਾਨਾ ਲਾਇਆ ਵਾਧੂ ਲਾ ਕੇ ਲੋਕਾਂ ਨੂੰ ਮੇਰੇ ਤੇ ਹਸਾਉਂਦਾ ਹੈ ਤਮਾਸ਼ੇ ਨੂੰ ਆਉਂਦਾ ਹੈ ਠੀਕ ਹੈ ਅਗਲੇ ਕਹਿੰਦੇ ਬਾਬਾ ਚੰਗਾ ਆਇਆ ਇਹਨੂੰ ਪੈਰੀ ਚਾਹੀਦੀ ਸੀ ਐਟ ਕੇ ਹੋ ਗਈ ਕਾਪੇ ਨੂੰ ਵੱਜਿਆ ਕਿਉਂ ਨਹੀਂ ਸਾਰੀਆਂ ਗੱਲਾਂ ਤੇ ਜਦੋਂ ਮੈਂ ਆਪਣੇ ਗੱਲਾਂ ਸੁਣਦਾ ਤੇ ਮੇਰਾ ਦਿਮਾਗ ਖਰਾਬ ਨਹੀਂ ਹੈ ਕਿ ਲੋਕਾਂ ਦੇ ਸਾਹਮਣੇ ਮੇਰਾ ਤਮਾਸ਼ਾ ਬਣਾਉਂਦਾ
ਗੱਲ ਨਹੀਂ ਅਕਸਰ ਇਹ ਕਹਿੰਦੇ ਨੇ ਕਿ ਜੀ ਵਾਪਸੀ ਵਿੱਚ ਫਿਰ ਮਸਲਾ ਹੋਏਗਾ ਨਾ ਕਿ ਉਹ ਮੈਂ ਆਣਾ ਤੂੰ ਵੀ ਆਣਾ ਫਿਰ 2 ਘੰਟੇ ਤੋਂ ਵਾਪਸ ਆਵਾਂਗੇ ਤੇ ਇੱਧਰ ਖੜਾ ਕਿਸੇ ਹੋਰ ਨੂੰ ਨਹੀਂ ਮੈਨੂੰ ਤੇ ਬਣਦਾ ਸੀ ਨਾ ਮੈਂ ਕਿਹਾ ਨਹੀਂ ਮੈਂ ਸਾਰਿਆਂ ਨੂੰ ਲਾਵਾਂਗੀ ਤੁਹਾਨੂੰ ਪੂਰੀ ਫੈਮਿਲੀ ਨੂੰ ਨਾ ਤਾਂ ਉਹਨੇ ਕਿਹਾ ਤੈਨੂੰ ਇੰਨੇ ਪੈਸੇ ਆਉਣ ਦੀ ਕੀ ਜ਼ਰੂਰਤ ਹੈ ਪੂਰੇ ਟੱਬਰ ਤੇ ਬਸ ਤੂੰ ਤੇ ਮੈਂ ਜਾ ਕੇ ਨਾ ਪਾਰਟੀ ਕਰਾਵਾਂਗੇ ਮੈਂ ਕਿਹਾ ਚੱਲ ਠੀਕ ਹੈ ਪਤਾ ਉਦੋਂ ਦੀ ਟੈਨਸ਼ਨ ਇੰਨੀ ਜ਼ਿਆਦਾ ਸੀ ਰੋਣੇ ਪਏ ਰਹਿੰਦੇ ਸੀ ਆਏ ਦਿਨ ਨਾ ਕਿ ਉਹੀ ਗੱਲ ਹੈ ਕਿ ਮੇਰੀ ਨੌਕਰੀ ਲੱਗ ਵੀ ਗਈ ਸੀ ਕੋਈ 700-800 ਕਮਾਨ ਲੱਗ ਵੀ ਗਈ ਹੈ ਕਦੀ 600 ਕਦੀ 800 ਜਿੰਨੇ ਵੀ ਲੇਕਿਨ ਖਰਚੇ ਤੇ ਨਹੀਂ ਨਾ ਪੂਰੇ ਹੋ ਰਹੇ ਕੋਈ ਪਰੇਸ਼ਾਨੀ ਸੀ ਮੈਨੂੰ ਲੱਗੀ ਸਟੇਟ ਦਾ ਵੀ ਪੈਸਾ ਹੋਏ ਨਾ ਬੰਦੇ ਦੀ ਕਮਾਈ ਹੋਏ ਮਾਂ-ਬਾਪ ਦੀ ਹੋਏ ਕਿਸੇ ਦੀ ਵੀ ਹੋਏ ਉਹਦੇ 'ਚ ਨਾ ਇਹ ਸਿਸਟਮ ਚੱਲ ਰਿਹਾ ਹੁੰਦਾ ਇਨਸਾਨ ਦਾ ਕਿ ਅਗਰ ਮੈਂ ਫਰਜ਼ ਕਰੋ ਲੱਖ ਦਾ ਬੈਗ ਲੈਣਾ ਮੈਨੂੰ ਕਦੀ ਵੀ ਹੌਸਲਾ ਨਹੀਂ ਹੈਗਾ ਕਿ ਆਪਣੇ ਬੰਦੇ ਨੇ 1 ਲੱਖ ਦਾ ਬੈਗ ਲੈਣਾ ਮਿਸਾਲ ਜਾਂ ਮੈਂ ਕੋਈ ਮਹਿੰਗੀ ਗੱਡੀ ਮਤਲਬ ਆਮ ਇੱਕ ਜੁੱਤੀ ਹੈ ਮੈਂ ਵੱਡੇ ਬ੍ਰਾਂਡ ਦੀ ਵੇਚਦੀ ਹੈ ਨਾ ਤੂੰ ਮਿਸਾਲ ਤੌਰ ਤੇ ਤੂੰ ਕੋਈ ਵੀ ਬ੍ਰਾਂਡ ਵੇਚ ਲੈ ਤੇਰਾ ਦਿਲ ਕਰੇਗਾ ਕਿ ਇੱਕ ਚੀਜ਼ ਵੇਖੇਂਗੀ ਨਾ ਫਟਕਾ ਤੇਰਾ ਦਿਲ का तू मारिया भी जाके तू ਵੇਖਿਆ ਤੇ ਉਹ ਅੱਛਾ ਲੱਗ ਰਿਹਾ लेकिन मुझे नहीं यार बड़ी मेहनत ना कमाता है कि बेचारे तो आके 50,000 ਦਾ ਸੂਟ ਲੈ ਲੈ ਆਈ ਤਾਂ ਪਤੀ ਗੱਲ ਇਹ ਲੱਗਦਾ ਫਿਰ ਨਾ ਬੰਦੇ ਦਾ ਸਾਥ ਆ ਜਾਂਦਾ ਬੰਦਾ ਨਾ ਵੀ ਮਨਾ ਕਰੇ ਨਾ ਫਟਕਾ ਤੇ ਥੋੜਾ ਜਿਹਾ ਸਾਥ ਮਿਲਦਾ फिर भी जो मर्जी किए केला नहीं खर्ची है तरह ये खर्चे पूरे मैं इधर हाथ के काफी सारे महंगा दी खा भी लिया बाहर होटल कर दी मतलब मैं ऊपर नहीं ज्यादा पैसे मांगा ते मैं ना मतलब है क्या सा तो ਹੁਣ ਮੈਨੂੰ ਐਸੀ ਕਿ ਨਹੀਂ ऊपर तो मैं अपनी ਗੱਡੀ ਦੇ ਨੂੰ अभी जो इतना पता नहीं शायद वैसे एहतियात कर रहे होएगा और ऐसे कि ना ये चला ये सोच ले है ये है ये वो ये इतना तो कहीं भी नहीं दस ले लेकिन जो पता डर भी जाता है कि भाਵੇਂ ਜਦੋਂ ਸਹੀ ਲੱਗेगा जाए या तो यूपी ਦੇ 10 ਸਟ੍ਰਿਕਟ ਜ਼ਿਆਦਾ
ਮਤਲਬ ਮੇਰੇ ਬੱਚੇ ਮੇਰਾ ਨਾ ਕੋਈ ਹੁਣ ਘਰ ਬਣਾ ਨਹੀਂ ਆਇਆ ਮੀਨਸ ਕਿ ਮੇਰਾ ਕੋਈ ਏਦਾਂ ਚਾਹ ਨਹੀਂ ਹੈ ਕਸਮੇ ਅੱਲਾ ਦੀ ਤੇ ਮੈਂ ਇੱਥੇ ਇੱਕ ਕਮਰੇ ਵਿੱਚ ਹੀ ਰਹਿ ਗਈ ਨਾਲੇ ਨਾਲ ਦੋਸਤ ਬਣਾਉਂਦੇ ਆ ਕੋਈ ਭੈਣ ਬਣਾਉਂਦੇ ਆ ਕੋਈ ਨਾਲ ਮਾਂ ਬਣਾ ਲੈਂਦੀ ਆ ਜਾਂ ਆਂਟੀ ਕਹਿ ਲੈਂਦੀ ਆ ਹਰ ਕਿਸੇ ਨੂੰ ਮੇਰੇ ਕੋਲ ਦੂਰ ਕਰ ਦਿੱਤਾ ਜਾਂਦਾ ਉਸਮਾ ਤੇ ਕੀ ਕਰੇ ਕਿ ਮੈਂ ਫਿਰ ਕੀ ਗੱਲ ਏਡੀ ਕੁ ਰਹਿ ਲੈਂਦੀ ਮੈਂ ਕਿ ਛੱਡੀ ਜਾਵਾਂ ਮੈਂ ਤਾਂ ਹਾਂ ਮੇਰੀ ਭੈਣ ਨੂੰ ਛੱਡ ਭਰਾ ਨੂੰ ਛੱਡ ਆਪਣੇ ਥੋੜੀ ਛੱਡੀ ਆ ਉਹੀ ਨਾ ਮੇਰਾ ਵੀ ਇਹੀ ਸੀ ਨਾ ਮੈਂ ਹੁਣ ਤੁਹਾਨੂੰ ਇਹ ਕਿਹਾ ਕਿ ਮੈਂ ਸਾਰੀ ਜ਼ਿੰਦਗੀ ਨਾਲ ਚਲਾ ਕੇ ਹਾਂ ਮੈਂ ਸਵੇਰ ਨਾਲ ਬਹੁਤ ਖੁਸ਼ੀ ਨਾਲ ਰਹੀ ਹਾਂ ਸਾਰੀ ਜ਼ਿੰਦਗੀ ਉਹਨੇ ਨਾ ਪੈਸੇ ਦੀ ਕਮੀ ਕੀਤੀ ਹੈ ਨਾ ਕੌਣ ਤੇ ਆਜ ਪ੍ਰਾਂਤ ਰਾਜ ਕਿਸੇ ਕਿਸਮ ਦੀ ਨਹੀਂ ਲੇਕਿਨ ਬਾਅਦ ਵਿੱਚ ਜਦੋਂ ਇੱਕ ਗੱਲ ਖੁੱਲੀ ਤੇ ਉਹਦੇ ਤੋਂ ਪਤਾ ਚੱਲਿਆ ਕਿ ਜੀ ਮੇਰੇ ਮਤਲਬ ਮੈਂ ਕਿ ਬਾਹਰ ਦੀ ਔਰਤ ਦੀ ਇੱਕ ਬਰਾਬਰ ਹੀ ਹੈ ਨਾ ਉਹ ਮੈਨੂੰ ਵੀ ਮਿੱਠੀਆਂ ਮਿੱਠੀਆਂ ਲਾਉਂਦਾ ਰਿਹਾ ਉਹਨੂੰ ਵੀ ਮਿੱਠੀਆਂ ਮਿੱਠੀਆਂ ਲਾਉਂਦਾ ਰਿਹਾ ਇੱਕ ਟਾਈਮ ਤੋਂ ਦੋ ਰੱਖੀਆਂ ਇੰਨੇ ਸਾਲ 5-5 6-6 ਸਾਲ ਤੋਂ ਤੇ ਮੈਂ ਵੀ ਫਿਰ ਮੇਰਾ ਵੀ ਹੁਣ ਜਿਵੇਂ ਦਿਲ ਭਰ ਨਹੀਂ ਗਿਆ ਮੈਂ ਕਿਹਾ ਮੈਂ ਬਾਹਰ ਆਈ ਇਸੇ ਵਾਸਤੇ ਸੀ ਕਿ ਆਪਣੇ ਆਪ ਤੇ ਆਪਣਾ ਕਮਾਏ Oh my god. Stupid game. ਤੇ ਆਪਣਾ ਕਮਾਏਗਾ ਠੀਕ ਹੈ ਕੁੜੀ ਇੱਥੇ ਕਿਹੜਾ ਪੜਾਈਆਂ ਦੇ ਪੈਸੇ ਨੇ ਮੈਂ ਆਪਣਾ ਮਸਲਾ ਇੰਨਾ ਕਮਾ ਲਾਂਗੀ ਆਪਣੀ ਗੱਡੀ ਮੈਨੂੰ ਕਹਿਆ ਨਾ ਮਤਲਬ ਹੈ ਗੱਡੀ ਗੁੱਡੀ ਤੋਂ ਇਹ ਨਹੀਂ ਕਿਉਂ ਕੋਈ ਨੈਗੇਟਿਵ ਨਹੀਂ ਚਾਹੁੰਦਾ ਮੈਂ ਗੱਡੀ ਚਲਾਵਾਂ ਤਾਂ ਪਤਾ ਨਹੀਂ ਕਿਹੜਾ ਹਾਂ ਜੀ ਕੋਈ ਮਸਲਾ ਨਾ ਹੋਏ ਉਹ ਮੈਂ ਤੇਰੇ ਨਾਲ ਜਾਵਾਂਗਾ ਗੱਡੀ ਦੀ ਲਿਖੀ ਜਿਸ ਨੂੰ ਐਸੀ ਕਿ ਮੈਂ ਤੇਰੇ ਨਾਲ ਜਾਵਾਂਗਾ 2-4 ਦਿਨ ਮੈਂ ਵੇਖਾਂਗਾ ਕੋਈ ਕਮੀ ਪੇਸ਼ੀ ਹੋਏਗੀ ਮੈਂ ਕਢਾਵਾਂਗਾ ਫਿਰ ਚਲਾਏਂਗੇ ਇਕੱਲੀ ਨਾ ਚਲਾਈ ਪਰ ਮੈਂ ਕਿਹਾ ਤੇਰੀ ਜੌਬ ਹੈ ਹੁਣ ਸਵੇਰ ਦੀ ਜੌਬ ਸੀ ਕੰਟੀਨਿਊਸਲੀ ਮੈਂ ਕਿਹਾ ਮੈਂ ਉਹਨੀ ਇੰਤਜ਼ਾਰ ਕਰਾਂ ਮੈਂ ਬੱਸਾਂ ਦੇ ਧੱਕੇ ਖਾਵਾਂ ਗੱਡੀ ਬੂਹੇ 'ਚ ਖੜੀ ਹੈ ਲੇਕਿਨ ਮੈਂ ਇੰਤਜ਼ਾਰ ਮੈਂ ਕਿਹਾ ਮੈਨੂੰ ਗੱਡੀ ਚਲਾਉਣੀ ਆਉਂਦੀ ਹੈ ਪਾਕਿਸਤਾਨ 'ਚ ਵੀ ਤੁਸੀਂ ਰੋਕਿਆ ਹੋਇਆ ਸੀ ਮੈਂ ਤਾਂ ਨਹੀਂ ਸੀ ਬਾਹਰ ਜਾਂਦੀ ਜੇ ਕਦੀ ਕਦਾਰ 1-2 ਵਾਰੀ ਚਲੇ ਵੀ ਜਾਣਾ ਮੈਂ ਇਹੀ ਕਹਾਂਗੀ ਫਾਇਦਾ ਕੀ ਹੈ ਜਦੋਂ ਮੈਂ ਹੁਣ ਆਇਆ ਸੀ ਨਾ ਵੀ ਅਸੀਂ ਕਿਤੇ ਸ਼ਾਪਿੰਗ ਕਰਨ ਜਾਣਾ ਜਾਂ ਕੁਝ ਵੀ ਕਰਨ ਜਾਣਾ ਤੇ ਦੁਆਰ ਜਾਣਾ ਠੀਕ ਹੈ ਉਦੋਂ ਘਰ ਹੀ ਹੁੰਦੇ ਸੀ ਤੇ ਜਾਣਾ ਇਹਦੇ ਨਾਲ ਹੀ ਹੈ ਤੇ ਫਿਰ ਮੈਂ ਆਪਣੀ ਗੱਡੀ ਦੇ ਕੀ ਜਾਣਾ ਸੀ ਜੇ ਕਿਸੇ ਦਿਨ ਅੰਮੀ ਘਰ ਜਾ ਰਹੇ ਆ ਤਾਂ ਉਹਨੂੰ ਇਹ ਦੱਸ ਕੇ ਉੱਪਰ ਵਗੈਰਾ ਤੇ ਚੱਲ ਵਾਪਸ ਲੈ ਲਵਾਂਗਾ ਆਵੇ सिक्योरिटी में लाइट ऑन करो सिक्योरिटी में तेरा बंदा गला पुलिस वाला यूके पुलिस से लगे हैं तो पाकिस्तान पुलिस से